हेलो दोस्तों, वेलकम टू सिद्धि पंजाब. सो टुडे अगेन वी आर हेयर विद यू इन द दिल्ली करंट अफेयर्स डिस्कशन. आज आप 29 तो लेके 31 जुलाई तक जिन्हें भी इंपॉर्टेंट करंट अफेयर्स है वो डिस्कस करने वाला आंगे, राइट. उस तो पहला जिवें कि मैं दसना चाहनी है कि असी नंबर ऑफ कोर्सेज तुहाडी सहूलियत लई ऑलरेडी चला रहे हैं. इफ यू आर इन नीड ऑफ GS फुल कोर्स, वी हैव दैट कोर्स. यू कैन जस्ट कॉन्टैक्ट अस एट दिस नंबर, यू विल गेट द डेमो क्लास ऑल्सो. पूरा GS का सिलेबस तुहाडा कवर किया जाएगा. PCS आन तो पहला पहला यू विल बी एबल टू प्रिपेयर योर सिलेबस वेल, ठीक है जी. सो ये बैच तुसी ज्वाइन कर सकते हो. 7 अगस्त तो स्टार्ट हो रहा है, PCS इज एक्सपेक्टेड सून. सो ये तो पहला अगर तुसी हजे PCS का एग्जाम देना चाहते हो बट तुसी कभी तैयारी नहीं की है, देन इट वुड बी बैटर टू ज्वाइन दिस कोर्स, राइट. उस तो बाद जिन्होंने बैच कंप्लीट कर लिया है एंड दे वांट टू रिवाइज वट एवर दे हैव रेड, दैन तुसी टेस्ट सीरीज कोर्स भी लगा सकते हो. एंड फाइनली मेंटरशिप कोर्स इज रिकमेंडेड फॉर ऑल, चाहे तुसी बिगिनर हो, चाहे तुसी यू नो काफी सालों तो प्रेपरेशन विच हो एंड यू आर सफरिंग फ्रॉम दी फेलियर्स अगेन एंड अगेन एंड तुहानू समझ नहीं आ रहा कि कारण क्या है यू नो फेलियर का. सो मोस्टली अपने पढ़ने के तरीके इनएफिशियंट होंगे ने, अपने नोट्स बनाते हैं, अपने क्वेश्चन अटैम्प्ट करने के तरीके गलत होंगे ने. उही सब सिखाने लिए मेंटरशिप कोर्स चलाया गया है. 3 मंथ का यह हैंड होल्डिंग कोर्स है. आई विल बी हेल्पिंग यू स्ट्रीमलाइन योर प्रेपरेशन. सो डू कंसिडर ज्वाइनिंग द प्रोग्राम. तुहानू कोई भी इशू है यू कैन जस्ट मैसेज अस ऑन दिस नंबर, यू विल गैट द डिटेल्स ऑफ वट एवर यू नीड टू नो, ठीक है जी. That is how we will proceed. 8837604500 is this sirf WhatsApp karo apne naam de naal and ask your query. You will get to know whatever you want. ठीक है जी. Let's see kede topics apa discuss karange. Aaj kuch khas hai nahi newspaper ch, still kuch acche topics main tuhade layi find out kitte ne. Illegal mining at Ghaggar, ede bare dekh lavange. Damdami Taksal like news which see ta eh term te priest questions aa sakde ne. Sikh history naal related important term hai. सो इन देख लवांगे. एंड फाइनली फॉरेस्ट कंजर्वेशन एक्ट ते काफी सारा डिबेट चल रही है तुसी कह सकते हो. तो ये छोटा जा आर्टिकल आया है, ये पॉइंट्स देख लवांगे कि क्या इश्यूज है इस न्यू एक्ट न्यू बिल जिहड़ा लोकसभा च पास होया है इतना, ठीक है जी. अगे वधन तो पहला प्लीज लाइक शेयर सबसक्राइब विद एज मैनी एस्पिरेंट्स एज यू कैन. जिन्ना तुसी साडे चैनल नू सहारा दोगे उन्ना विल बी एबल टू प्रजेंट न्यू इनोवेटिव कंटेंट फॉर यू, राइट. लेट्स स्टार्ट विद द फर्स्ट टॉपिक, इलीगल माइनिंग. देखो पंजाब विच स्पेशली इलीगल सैंड माइनिंग जिहड़ी है काफी वड्डा इशू बनता जा रहा है. इसलिए तुस देखो PPSC ते UPSC ने सैंड ते सैंड जिहड़ा कि एक माइनर मिनरल भी कंसिडर किया जाता है, ये ते क्वेश्चन भी पूछा है प्रीलिम्स दे विच, राइट. सो सैंड बारे भी थोड़ा पढ़ लो. इन दीज टर्म्स इट कैन बी यूज इन क्वेश्चन बट अदरवाइज ऑलसो देखो इलीगल सैंड माइनिंग काफी हो रही है. देखो सैंड जिहड़ी आपां नूं काफी कंस्ट्रक्शन एक्टिविटी वगैरह लई रोड कंस्ट्रक्शन बिल्डिंग कंस्ट्रक्शन डिफरेंट एरियाज विच रिक्वायर्ड हुंदी है, जिहदे करके सैंड माइनिंग तां अलाउड हुंदी ही है. बट जदों इलीगल तरीके नाल होती है, इलीगल अनरिपोर्टेड ते फ्रेजाइल एरियाज विच हुंदी है, दैट इज वन इट बिकम्स हार्मफुल, ठीक है. सो यही इलीगल माइनिंग ते ही हुण एतराज जताया जा रहा है. घग्गर जिहड़ी इंपॉर्टेंट रिवर है, इहदे किनारियां ते इलीगल सैंड माइनिंग बहुत ज्यादा पाई गई है, ठीक है. जदों जदों इलीगल माइनिंग हुंदी है, इट हैज पोज्ड द थ्रेट टू द इकोलॉजी ऑफ दैट एरिया एंड ऑल्सो क्रिएटेड लॉट ऑफ फ्लडिंग सिचुएशंस, ठीक है. जिन्ना ज्यादा सैंड माइनिंग हुंदी है उन्ना ज्यादा टोबे टाइप्स क्रिएट कर देने आपां कह लो, जिथे पानी इकट्ठा होने का मीनू चांस भी काफी हुंदा है, जिहदे करके फ्रीकुएंट ब्रिजिज वगैरह भी टुटते रहिंदे ने, ठीक है. सो इसीलिए इलीगल साइन माइनिंग बहुत इंपॉर्टेंट कॉज है अर्बन फ्लडिंग का, इकोलॉजिकल डिग्रेडेशन का. दैट इज वॉट दिस आर्टिकल वॉज टॉकिंग अबाउट. ये एक इंपॉर्टेंट पॉइंट है, इनू फ्लडिंग विच इनवायरमेंटल डिग्रेडेशन दोनों विच यूज कर सकते हो, ठीक है जी. सैकेंड हैगा है दमदमी टैक्सल. दमदमी टैक्सल जिवें मैं कहा पंजाब हिस्ट्री सिख हिस्ट्री का इंपॉर्टेंट पार्ट है, अजे न्यूज च सी तां इहदी बेसिक्स आपां डिस्कस कर लैंदे हां. दमदमी टैक्सल है क्या? इट इज अ ट्रैवलिंग सिख यूनिवर्सिटी, ठीक है जी. मतलब क्या है, ये लोग जिहड़े है जगह जगह ते मैसेज स्प्रेड करते रहते हैं, मैसेज मैसेज नॉलेज ऑफ सिखिज्म, ठीक है जी. गुरु गोबिंद सिंह जी ने
ਇਹ ਸਟਾਰਟ ਕੀਤੀ ਸੀ। ਤੈਨ ਸਿੱਖ ਗੁਰੂ ਜਿਹੜੇ ਆਪਣੇ ਹੈਗੇ ਨੇ ਉਹਨਾਂ ਨੇ ਸਟਾਰਟ ਕੀਤੀ ਸੀ ਟੂ ਇੰਪਾਰਟ ਨੌਲੇਜ ਆਫ ਗੁਰਮਤ ਟੂ ਆਲ ਪੀਪਲ ਲਿਵਿੰਗ ਇਨ ਦੀ ਵਰਲਡ। ਠੀਕ ਹੈ, ਉਹੀ ਮਤਲਬ ਕਿ ਗੁਰੂ ਸਾਹਿਬਾਨ ਦੀ ਨੌਲੇਜ ਨੂੰ ਸਾਰੇ ਕਿਤੇ ਸਪਰੈਡ ਕਰਨ ਲਈ ਇਹ ਦਮਦਮੀ ਟਕਸਾਲ ਸ਼ੁਰੂ ਕੀਤੀ ਗਈ ਸੀ। ਟਕਸਾਲ ਦਾ ਮਤਲਬ ਹੀ ਯੂਨੀਵਰਸਿਟੀ ਟਾਈਪ ਹੁੰਦਾ ਹੈ। ਤੋ ਇਹਦਾ ਬੇਸਿਕ ਏਮ ਹੀ ਹੈ ਕਿ ਸਾਰੀ ਦੁਨੀਆ ਵਿੱਚ ਜਾ ਕੇ ਲੋਕਾਂ ਨੂੰ ਸਿੱਖਿਜ਼ਮ ਦੇ ਆਈਡੀਅਲਸ ਵੈਲਿਊਜ਼ ਨਾਲ ਜਾਗਰੂਕ ਕਰਾਉਣਾ। ਠੀਕ ਹੈ, ਇਹ ਹੈਡ ਕੌਣ ਕਰਦਾ ਹੈ? ਜਥੇਦਾਰ ਜੋ ਹੁੰਦੇ ਨੇ ਉਹ ਦਮਦਮੀ ਟਕਸਾਲ ਨੂੰ ਹੈਡ ਕਰਦੇ ਨੇ। ਤੇ ਇਹ ਪਾਇਆ ਗਿਆ ਹੈ ਕਿ ਓਵਰ ਦੀ ਈਅਰਸ, ਓਵਰ ਦੀ ਹਿਸਟਰੀ ਆਫ ਦਮਦਮੀ ਟਕਸਾਲ, ਇਹਨਾਂ ਨੇ ਕਾਫੀ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕੀਤਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੋਂ ਸ਼ੁਰੂ ਕਰਕੇ ਅੱਜ ਤੱਕ ਇਹਨਾਂ ਨੇ ਕਾਫੀ ਵੱਡਾ ਰੋਲ ਪਲੇ ਕੀਤਾ ਹੈ। ਡਿਫਰੈਂਟ ਫੰਕਸ਼ਨਸ ਇਹ ਪਰਫਾਰਮ ਕਰਦੇ ਰਹੇ ਨੇ, ਸਿੱਖਸ ਨੂੰ ਐਜੂਕੇਟ ਕਰਨਾ ਅਬਾਊਟ ਦੀ ਇੰਪੋਰਟੈਂਟ ਵੈਲਿਊਜ਼ ਆਫ ਸਿੱਖਿਜ਼ਮ, ਦੈਨ ਗੁਰਬਾਣੀ ਦੇ ਵੇਰੀਅਸ ਸ਼ਬਦਾਂ ਦੀ ਸਹੀ ਪ੍ਰੋਨੰਸੀਏਸ਼ਨ ਕਿਆ ਹੈ ਉਹ ਸਿਖਾਉਂਦੇ ਰਹੇ ਨੇ। ਜਗ੍ਹਾ ਜਗ੍ਹਾ ਤੇ ਕਥਾ ਕੀਰਤਨ ਕਰਨਾ, ਇਹ ਸਭ ਸਿੱਖ ਧਰਮ ਦੇ ਲੋਕਾਂ ਨੂੰ ਇੰਪਾਰਟ ਕਰਦੇ ਰਹੇ ਨੇ। ਇਸੇ ਤਰੀਕੇ ਨਾਲ ਸਿੱਖ ਦੀ ਲਾਈਫ ਸਟਾਈਲ ਕਿਸ ਤਰੀਕੇ ਦੀ ਹੋਣੀ ਚਾਹੀਦੀ ਹੈ, ਮੈਡੀਟੇਸ਼ਨ ਪ੍ਰੈਕਟਿਸਿਸ ਕਿਸ ਤਰੀਕੇ ਦੀਆਂ ਹੋਣੀ ਚਾਹੀਦੀਆਂ ਹੈ, ਕਿਸ ਤਰੀਕੇ ਨਾਲ ਸਿੱਖ ਧਰਮ ਦੇ ਲੋਕਾਂ ਨੂੰ ਆਈਡਲੀ ਰਹਿਣਾ ਚਾਹੀਦਾ ਹੈ, ਉਹ ਸਭ ਇਨਫੋਰਮੇਸ਼ਨ ਇਹ ਲੋਕਾਂ ਤੱਕ ਇੰਪਾਰਟ ਕਰਦੇ ਰਹਿੰਦੇ ਹੈ। ਇਹ ਇਹਨਾਂ ਦਾ ਬੇਸਿਕ ਫੰਕਸ਼ਨ ਹੈ, ਰਾਈਟ। ਗੁਰੂ ਨਾਨਕ ਦੇਵ ਜੀ ਦਾ ਵੀ ਜਿਹੜਾ ਆਈਡੀਆ ਹੈ, ਦ ਟਰੂ ਕੋਇਨ ਆਫ ਸ਼ਬਦ ਇਜ਼ ਕ੍ਰੀਏਟਿਡ ਇਨ ਦੀ ਟਰੂ ਮਿੰਟ ਆਫ ਸਾਧ ਸੰਗਤ, ਇਹ ਸਭ ਆਈਡੀਆਜ਼ ਵੀ, ਕਹਿਣ ਦਾ ਮਤਲਬ ਹੈ ਗੁਰੂ ਸਾਹਿਬਾਨ ਦੇ ਜਿੰਨੇ ਵੀ ਆਈਡੀਆਜ਼ ਨੇ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਾਰੇ ਇੰਪੋਰਟੈਂਟ ਗੁਰੂਜ਼ ਜਿਨ੍ਹਾਂ ਨੇ ਆਪਾਂ ਨੂੰ ਬਹੁਤ ਸਾਰੇ ਆਈਡੀਅਲਸ ਨਾਲ ਜਾਗਰੂਕ ਕਰਾਇਆ, ਉਹ ਸਭ ਨੂੰ ਲੋਕਾਂ ਤੱਕ ਇੰਪਾਰਟ ਕਰਨਾ, ਇਹ ਇੰਪੋਰਟੈਂਟ ਜੋਬ ਹੈ ਇਸ ਟਰੈਵਲਿੰਗ ਸਿੱਖ ਯੂਨੀਵਰਸਿਟੀ ਦਾ, ਦਮਦਮੀ ਟਕਸਾਲ ਦਾ, ਰਾਈਟ। ਸੋ ਦਮਦਮੀ ਟਕਸਾਲ ਨੇ ਇਸ ਤਰੀਕੇ ਨਾਲ ਅਵੇਅਰਨੈਸ ਕ੍ਰੀਏਟ ਕਰਨ 'ਚ ਤਾਂ ਕਾਫੀ ਅੱਛਾ ਰੋਲ ਨਿਭਾਇਆ ਹੀ ਹੈ। ਬਟ ਅਨਦਰ ਇੰਪੋਰਟੈਂਟ ਰੋਲ, ਸੈਕਿੰਡ ਇੰਪੋਰਟੈਂਟ ਰੋਲ ਜੋ ਦਮਦਮੀ ਟਕਸਾਲ ਦਾ ਰਿਹਾ ਹੈ, ਉਹ ਸਿੱਖਿਜ਼ਮ ਤੇ ਸਿੱਖ ਨੇਸ਼ਨ ਨੂੰ ਪ੍ਰੋਟੈਕਟ, ਪ੍ਰੀਵੈਂਟ ਤੇ ਅਪਹੋਲਡ ਕਰਨ ਵਿੱਚ ਰਿਹਾ ਹੈ। ਠੀਕ ਹੈ, ਅਗਰ ਤੁਸੀਂ ਹਿਸਟੋਰੀਕਲੀ ਦੇਖੋ, ਬਹੁਤ ਸਾਰੇ ਲੋਕ ਸੀ ਜੋ ਪੰਜਾਬ ਤੇ ਅਟੈਕ ਕਰਦੇ ਸੀ, ਪੰਜਾਬ ਪੰਜਾਬੀਆਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਸੀ। ਉਸ ਟਾਈਮ ਤੇ ਦਮਦਮੀ ਟਕਸਾਲ ਤੇ ਇਹਦੇ ਜਿਹੜੇ ਫੋਲੋਅਰ ਸੀ, ਇਹਦੇ ਜਿਹੜੇ ਜਥੇਦਾਰ ਸੀ, ਉਹਨਾਂ ਨੇ ਕਾਫੀ ਇੰਪੋਰਟੈਂਟ ਰੋਲ ਨਿਭਾਇਆ ਟੂ ਪ੍ਰੋਟੈਕਟ ਪੰਜਾਬ ਐਂਡ ਇਟਸ ਪੀਪਲ। ਠੀਕ ਹੈ, ਤੁਸੀਂ ਕਹਿ ਲਓ ਚਾਹੇ ਮੁਗਲਸ ਜਦ ਆਏ, ਉਦੋਂ ਜਿਹੜੇ ਇਹਨਾਂ ਦੇ ਇੰਪੋਰਟੈਂਟ ਜਥੇਦਾਰ ਸੀ, ਫਸਟ ਐਂਡ ਸੈਕਿੰਡ ਜਥੇਦਾਰ ਬਾਬਾ ਦੀਪ ਸਿੰਘ, ਬਾਬਾ ਗੁਰਬਖਸ਼ ਸਿੰਘ, ਇਹਨਾਂ ਨੇ ਆਪਦੀ ਜਾਨ ਦੀ ਕੁਰਬਾਨੀ ਵੀ ਦਿੱਤੀ ਅੰਮ੍ਰਿਤਸਰ ਨੂੰ, ਹਰਿਮੰਦਰ ਸਾਹਿਬ ਨੂੰ, ਪੰਜਾਬੀਆਂ ਨੂੰ ਬਚਾ ਕੇ ਰੱਖਣ ਲਈ। ਠੀਕ ਹੈ, ਇਸੇ ਤਰੀਕੇ ਨਾਲ ਸਿੱਖਸ ਜਥੇਦਾਰ ਗਿਆਨੀ ਭਾਈ ਸੰਤ ਸਿੰਘ ਜਿਹੜੇ ਸੀਗੇ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨਾਲ ਮਿਲ ਕੇ ਸਿੱਖ ਨੇਸ਼ਨ ਨੂੰ ਅਪਹੋਲਡ ਕਰਨ ਦੀ ਬਹੁਤ ਜਦੋਜਹਿਦ ਕੀਤੀ। ਇਸੇ ਤਰੀਕੇ ਨਾਲ ਫਿਰ ਜਦੋਂ ਬ੍ਰਿਟਿਸ਼ ਪੰਜਾਬ ਉੱਤੇ ਰੂਲ ਕਰਨਾ ਸ਼ੁਰੂ ਕਰ ਦਿੱਤਾ, ਅਗੇਨ ਇਹਨਾਂ ਦੇ ਜਥੇਦਾਰਾਂ ਨੇ ਕਾਫੀ ਸਾਰੀ ਮੂਵਮੈਂਟ ਚ ਪਾਰਟਿਸਿਪੇਟ ਕੀਤਾ, ਜਿਵੇਂ ਕਿ ਗੁਰਦੁਆਰਾ ਰਿਫੋਰਮ ਮੂਵਮੈਂਟ ਐਂਡ ਅਦਰ ਸੱਚ ਨਿਰੰਕਾਰੀ ਮੂਵਮੈਂਟ ਐਂਡ ਅਦਰ ਸੱਚ ਮੂਵਮੈਂਟਸ ਟੂ ਪ੍ਰੀਵੈਂਟ ਅਗੇਨ ਦੀ ਰਾਈਟਸ ਆਫ ਸਿੱਖਸ, ਪੰਜਾਬ ਐਂਡ ਪੰਜਾਬੀਜ਼। ਠੀਕ ਹੈ, ਤਾਂ ਸਾਡੀ ਓਵਰਆਲ ਸੁਰੱਖਿਆ ਲਈ, ਸਿੱਖ ਧਰਮ ਨੂੰ ਅੱਗੇ ਵਧਾਉਣ ਲਈ ਇਹਨਾਂ ਨੇ ਕਾਫੀ ਰੋਲ ਪਰਫੋਰਮ ਕੀਤਾ ਹੈ। ਠੀਕ ਹੈ, ਇਹਦੀ ਜਨਰਲ ਅੰਡਰਸਟੈਂਡਿੰਗ ਰੱਖੋ। ਕਈ ਵਾਰ ਕੁਐਸਚਨ ਆ ਜਾਂਦਾ, ਪ੍ਰੀਲਿਮਸ 'ਚ ਤਾਂ ਯੂਜ਼ ਕਰ ਸਕਦੇ ਹੋ ਇਨ ਇਨ ਦ ਪਾਰਟ ਆਫ ਪੰਜਾਬ ਕਲਚਰ। ਨੈਕਸਟ ਤੇ ਵੈਰੀ ਇੰਪੋਰਟੈਂਟ ਆਰਟੀਕਲ ਹੈ ਫੋਰੈਸਟ ਕੰਜ਼ਰਵੇਸ਼ਨ ਨੇ, ਤੇ ਹਾਈਲੀ ਲਾਈਕਲੀ ਹੈ ਕਿ ਇਸ ਸਾਲ ਪੰਜਾਬ ਪੀਸੀਐਸ ਤੇ ਕੁਐਸਚਨ ਆਵੇ, ਕਿਉਂਕਿ ਇਹ ਐਕਟ ਜਿਹੜੀ ਹੈ GS2 ਵਿੱਚ ਵੀ, GS2 'ਚ ਹਾਈਲੀ ਲਾਈਕਲੀ ਹੈ ਇਸ 'ਚ ਕੁਐਸਚਨ ਆਵੇ, ਬਿਕੋਜ਼ ਇਹ ਐਕਟ ਜਿਹੜੀ ਹੈ ਰੀਸੈਂਟਲੀ ਅਮੈਂਡ ਕੀਤੀ ਗਈ ਹੈ ਤੇ ਕਾਫੀ ਜ਼ਿਆਦਾ ਕ੍ਰਿਟਿਸਿਜ਼ਮ ਇਸ 'ਚ ਕੀਤਾ ਜਾ ਰਿਹਾ ਹੈ। ਨਾਓ ਚੇਂਜਿਸ ਕਿਆ ਕੀਤੇ ਹੈ ਗਵਰਨਮੈਂਟ ਨੇ? ਐਕਚੁਅਲੀ ਗਵਰਨਮੈਂਟ ਨੇ ਇਹ ਕੀਤਾ ਹੈ ਕਿ ਇੰਡੀਆ ਦੇ ਬਾਰਡਰਸ ਜਿਹੜੇ ਹੈ ਉਹਨਾਂ ਤੇ 100 ਕਿਲੋਮੀਟਰ ਦੀ ਜਗ੍ਹਾ ਨੂੰ ਐਗਜ਼ੈਂਪਟ ਕਰ ਦਿੱਤਾ ਹੈ ਫਰੋਮ ਫੋਰੈਸਟ ਐਕਟ, ਫੋਰੈਸਟ ਕੰਜ਼ਰਵੇਸ਼ਨ ਐਕਟ। ਠੀਕ ਹੈ, ਪਹਿਲਾਂ ਕਿਆ ਹੁੰਦਾ ਸੀ, ਸਟ੍ਰਿਕਟਨੈਸ ਕਾਫੀ ਜ਼ਿਆਦਾ ਸੀ। ਫੋਰੈਸਟ ਕੰਜ਼ਰਵੇਸ਼ਨ ਐਕਟ ਦੇ ਅੰਡਰ ਤੁਹਾਨੂੰ ਅਪਰੂਵਲ ਵਗੈਰਾ ਲੈਣੇ ਪੈਂਦੇ ਸੀ, ਜ਼ਿਆਦਾ ਇਨਫਰਾਸਟ੍ਰਕਚਰ ਨਹੀਂ ਅਲਾਊਡ ਸੀ, ਜ਼ਿਆਦਾ ਟੂਰਿਜ਼ਮ ਨਹੀਂ ਅਲਾਊਡ ਸੀ। ਠੀਕ ਹੈ, ਬਟ ਹੁਣ ਜਦੋਂ ਹੀ ਇਹ ਰਿਲੈਕਸੇਸ਼ਨ ਕਰ ਦਿੱਤੀ ਗਈ ਹੈ ਕਿ 100 ਕਿਲੋਮੀਟਰ ਵਿੱਚ ਇਹ ਫੋਰੈਸਟ ਕੰਜ਼ਰਵੇਸ਼ਨ ਐਕਟ ਨਹੀਂ ਲੱਗੇਗੀ, ਦੈਟ ਮੀਨਸ ਹੁਣ ਜਿਹੜੀ ਉਹ ਇਨਵਾਇਰਮੈਂਟਲ ਰੈਗੂਲੇਸ਼ਨ ਹੈ ਉਹਨੂੰ ਡਾਇਲਿਊਟ ਕੀਤਾ ਜਾ ਰਿਹਾ ਹੈ, ਰਾਈਟ। ਹੁਣ ਅਗਰ ਤੁਸੀਂ ਗਵਰਨਮੈਂਟ ਦਾ ਵਿਜ਼ਨ ਦੇਖੋ, ਦੇਖੋ ਗਵਰਨਮੈਂਟ ਦੀ ਦੋ ਵਿਜ਼ਨਸ ਹੈ ਇਹਨੂੰ ਡਾਇਲਿਊਟ ਕਰਨ ਦੀ। ਫਰਸਟ ਇਜ਼ ਸਿਕਿਉਰਿਟੀ, ਆਪਣੀ ਬਾਰਡਰ ਏਰੀਆਜ਼ ਕਾਫੀ ਫ੍ਰੇਜਾਈਲ ਹੈ, ਸਪੈਸ਼ਲੀ ਤੁਸੀਂ ਦੇਖੋ ਇੱਧਰ ਪਾਕਿਸਤਾਨ ਨਾਲ ਤੇ ਇੱਧਰ ਚਾਈਨਾ ਨਾਲ ਕਾਫੀ ਵੱਡਾ ਆਪਣਾ ਬਾਰਡਰ ਲੱਗਦਾ ਹੈ। ਅਗਰ ਅਸੀਂ ਇਨਵਾਇਰਮੈਂਟ ਕਰਕੇ ਫੋਰੈਸਟ ਨਹੀਂ ਕੱਟ ਪਾਵਾਂਗੇ, ਇਨਫਰਾਸਟ੍ਰਕਚਰ ਨਹੀਂ ਕ੍ਰੀਏਟ ਕਰ ਪਾਵਾਂਗੇ, ਤਾਂ ਸਾਡੀ ਸਿਕਿਉਰਿਟੀ ਥ੍ਰੈਟਨਡ ਰਹਿੰਦੀ ਹੈ।
फर्स्ट मेजर कारण गवर्नमेंट ये एक्ट नू को डाइल्यूट कर रही है ताकि इत्थे इंफ्रास्ट्रक्चर प्रॉपर क्रिएट किया जा सके ताकि अपनी नेशनल सिक्योरिटी जिहड़ी है ओह आप बनाए रखिए। ठीक है, सैकेंड मेजर रीजन है डेवलपमेंट। ठीक है, तुसी ट्रेडिशनली देखो बॉर्डर विलेजेस जिहड़े हुंदे आ ओह बैकवर्ड हुंदे आ, लैस डेवलप्ड हुंदे है, इसे कारण करके क्योंकि इत्थे इंफ्रास्ट्रक्चर डेवलपमेंट घट है। ठीक है, हुण अगर फॉरैसट का फॉरैसट लॉज दे करके आपां होर इंफ्रास्ट्रक्चर नहीं क्रिएट कर पा रहे हैं इहे एरियाज च जिहड़े ऑलरेडी अंडर डेवलप्ड है, तां ओबवियसली इस एरियाज दी डेवलपमेंट फर्दर इंपैक्ट होएगी। इसे लई गवर्नमेंट क्या चाह रही है कि एटलीस्ट जिहड़ियां इहे इनवायरमेंट नाल रिलेटिड ऑब्सटैकल्स कह सकते हो या जो भी फॉरैसट लॉज दे अंदर इशूज आते हैं जिदे करके इंफ्रास्ट्रक्चर जिहड़ा है इत्थे डेवलप नहीं हो पाता, उन्होंने डायल्यूट करन दी गवर्नमेंट कोशिश कर रही है ताकि नैशनल सिक्योरिटी इंटैक्ट रहे ते ओवरऑल डेवलपमेंट ते काम किया जा सके। राइट, बट हुन काफी सारे कंसर्नस जताए जा रहे ने एक्टिविस्ट द्वारा एक्सपर्ट्स द्वारा। तो क्या कह रहे ने, ओबियसली दे आर वरिड कि अगर इन्ना आपां लॉ नूं डायल्यूट कर देवांगे ਤਾਂ ਫੋਰੈਸਟ ਕਵਰ ਜਿਹੜਾ ਇਫੈਕਟ ਹੋਏਗਾ। ਠੀਕ ਹੈ, ਓਬਵੀਅਸਲੀ ਜਦੋਂ ਤੁਸੀਂ ਇਹਨੂੰ ਫੋਰੈਸਟ ਕੰਜ਼ਰਵੇਸ਼ਨ ਐਕਟ ਵਿੱਚੋਂ ਐਕਸਕਲੂਡ ਕਰਤਾ 100 ਕਿਲੋਮੀਟਰ ਨੂੰ, ਤਾਂ ਇੱਥੇ ਰੈਂਪੈਂਟ ਡਿਵੈਲਪਮੈਂਟ ਹੋਏਗੀ। ਹੁਣ ਕੋਈ ਵੀ ਇਨਵਾਇਰਮੈਂਟਲ ਰੈਗੂਲੇਸ਼ਨ ਇਹਨੂੰ ਰੋਕ ਨਹੀਂ ਪਾਏਗੀ। ਇੱਥੇ ਰੋਡਸ, ਬ੍ਰਿਜਿਸ, ਐਵਰੀਥਿੰਗ, ਟੂਰਿਜ਼ਮ ਇਨਫਰਾਸਟ੍ਰਕਚਰ ਬਹੁਤ ਜ਼ਿਆਦਾ ਬਣੇਗਾ। ਠੀਕ ਹੈ, ਜਿਹਦੇ ਕਰਕੇ ਫੋਰੈਸਟ ਕੱਟਣਗੇ ਹੀ ਕੱਟਣਗੇ, ਸੋ ਫੋਰੈਸਟ ਕਵਰ 'ਤੇ ਕਾਫੀ ਇੰਪੈਕਟ ਹੋਏਗਾ। ਠੀਕ ਹੈ, ਸੈਕਿੰਡਲੀ ਐਕਸਪਰਟਸ ਕਹਿ ਰਹੇ ਨੇ ਕਿ ਸਾਡੀ ਅਰਾਵਲੀਜ਼ ਇੱਥੇ ਬਹੁਤ ਇੰਪੋਰਟੈਂਟ ਮਾਊਂਟੇਨ ਰੇਂਜ ਜਿਹੜੀ ਆਪਣੇ ਬਾਰਡਰ ਏਰੀਆਸ 'ਚ ਰਨ ਕਰਦੀ ਹੈ, ਦੈਟ ਇਜ਼ ਅਰਾਵਲੀ। ਠੀਕ ਹੈ, ਤਾਂ ਉਹ ਕਹਿ ਰਹੇ ਨੇ ਕਿ ਜਦੋਂ ਆਪਾਂ ਫੋਰੈਸਟ ਕੱਟਾਂਗੇ ਆਪਣੀ ਅਰਾਵਲੀ ਰੇਂਜ ਨੂੰ ਵੀ ਕਾਫੀ ਇੰਪੈਕਟ ਹੋ ਸਕਦਾ ਹੈ, ਲੈਂਡਸਲਾਈਡਸ, ਸੋਇਲ ਇਰੋਜਨ, ਆਲ ਦੋਜ਼ ਕਾਇੰਡ ਆਫ ਇੰਪੈਕਟਸ ਕੈਨ ਹੈਪਨ ਟੂ ਦਿਸ ਅਰਾਵਲੀ ਰੇਂਜ, ਜਿਹੜਾ ਕਿ ਅਗੇਨ ਲੋਕਾਂ ਨੂੰ ਇੰਪੈਕਟ ਕਰੇਗਾ, ਬਾਇਓਡਾਇਵਰਸਿਟੀ ਨੂੰ ਇੰਪੈਕਟ ਕਰੇਗਾ। ਠੀਕ ਹੈ, ਉਸ ਤੋਂ ਬਾਅਦ ਤੀਸਰਾ ਵੱਡਾ ਕੰਸਰਨ, ਦੇਖੋ ਗਵਰਨਮੈਂਟ ਨੇ ਇਹ ਲਾਅ ਤਾਂ ਡਾਇਲਿਊਟ ਕੀਤਾ ਹੈ, ਬਟ ਗਵਰਨਮੈਂਟ ਨੇ ਕਿਹਾ ਹੈ ਕਿ ਕੰਪਨਸੇਟਰੀ ਏਫੋਰੈਸਟੇਸ਼ਨ ਜਗ੍ਹਾ ਬਾਕੀ ਜਗ੍ਹਾਵਾਂ ਤੇ ਕੀਤੀ ਜਾਏਗੀ ਜਦੋਂ ਜਦੋਂ ਕੋਈ ਬਿਜ਼ਨਸ ਇੱਥੇ ਫੋਰੈਸਟ ਕੱਟ ਰਿਹਾ ਹੈ। ਬਟ ਕੰਪਨਸੇਟਰੀ ਏਫੋਰੈਸਟੇਸ਼ਨ ਨਾਲ ਵੱਡਾ ਇਸ਼ੂ ਕੀ ਹੈ ਕਿ ਕੰਪਾਂ ਦੇ ਫੰਡਸ ਉਹੀ ਨਹੀਂ ਯੂਜ਼ ਹੁੰਦੇ। ਆਲਰੇਡੀ ਕੈਂਪਾਂ ਜਿਹੜੀ ਹੈ ਆਹ ਲੈਫਟ ਵਿੰਗ ਐਕਸਟ੍ਰੀਮਿਜ਼ਮ ਏਰੀਆ ਵਿੱਚ ਕਾਫੀ ਯੂਜ਼ ਹੋਈ ਹੈ ਕਿਉਂਕਿ ਇੱਥੇ ਕਾਫੀ ਫੋਰੈਸਟ ਆਪਾਂ ਨੂੰ ਕੱਟਣੇ ਪੈਂਦੇ ਆ, ਤੇ ਉੱਥੇ ਰੂਲ ਹੈ ਕਿ ਤੁਹਾਨੂੰ ਫੋਰੈਸਟ ਅਗਰ ਤੁਸੀਂ ਕੱਟ ਰਹੇ ਹੋ ਉਹਦੇ ਕੰਪਨਸੇਸ਼ਨ ਵਿੱਚ ਏਫੋਰੈਸਟੇਸ਼ਨ ਜਾਂ ਟ੍ਰੀਜ਼ ਕਿਤੇ ਹੋਰ ਲਗਾਓਗੇ। ਠੀਕ ਹੈ, ਬਟ ਆਹ ਦੇਖੋ ਅਗਰ ਤੁਸੀਂ ਪਾਸਟ ਰਿਕਾਰਡ ਦੇਖੋ ਤਾਂ ਓਨਲੀ 36% ਆਫ ਕੰਪਾ ਫੰਡਸ ਹੈਵ ਬਿਨ ਕੈਂਪਾ ਜਾਂ ਕੰਪਾ ਫੰਡਸ ਹੈਵ ਬਿਨ ਯੂਟੀਲਾਈਜ਼ਡ ਟਿਲ ਨਾਓ। ਠੀਕ ਹੈ, ਤਾਂ ਮਤਲਬ ਕਿਆ ਹੈ ਕਿ ਤੁਸੀਂ ਫੋਰੈਸਟ ਤਾਂ ਕੱਟਦੇ ਰਹੋਗੇ ਬਟ ਏਫੋਰੈਸਟੇਸ਼ਨ ਉਹੀ ਪੈਰਲਲੀ ਲੈਵਲ ਤੇ ਨਹੀਂ ਹੋ ਪਾਉਂਦੀ ਹੈ, ਜਿਹਦੇ ਕਰਕੇ ਆਪਣੀ ਇਨਵਾਇਰਮੈਂਟ ਇਕੋਲੋਜੀ ਨੂੰ ਕਾਫੀ ਇੰਪੈਕਟ ਹੋਏਗਾ। ਰਾਈਟ, ਫਾਈਨਲੀ ਇੱਕ ਹੋਰ ਕੰਸਰਨ ਜਿਹੜਾ ਜਿਤਾਇਆ ਜਾ ਰਿਹਾ ਹੈ ਕਿ ਇੰਡੀਆ ਦੇ ਵਿੱਚ ਨੈਸ਼ਨਲ ਮਿਸ਼ਨ ਫਾਰ ਗ੍ਰੀਨ ਇੰਡੀਆ ਵੀ ਸਪੈਸ਼ਲੀ ਬਣਾਇਆ ਗਿਆ ਹੈ ਇਹੀ ਫੋਰੈਸਟ ਕਵਰ ਨੂੰ ਵਧਾਉਣ ਲਈ। ਰਾਈਟ, ਸਪੈਸ਼ਲੀ ਇਹ ਬਣਿਆ ਹੀ ਇਸ ਲਈ ਹੈ ਕਿ ਜਗ੍ਹਾ ਜਗ੍ਹਾ ਤੇ ਸਪੈਸ਼ਲੀ ਆਪਣੇ ਹਾਈਵੇਜ਼ ਤੇ ਟ੍ਰੀ ਕਵਰ ਨੂੰ ਕਾਫੀ ਜ਼ਿਆਦਾ ਵਧਾਇਆ ਜਾਏ ਤਾਂ ਕਿ ਗ੍ਰੀਨ ਕਵਰ ਵਧੇ, ਫੋਰੈਸਟ ਕਵਰ ਵਧੇ। ਬਟ ਇਸ਼ੂ ਕੀ ਹੈ, ਇਹਦੇ ਵੀ ਅਗੇਨ ਫੰਡਸ ਜਿਹੜੇ ਹੈ ਸਿਰਫ 55% ਹੀ ਯੂਟੀਲਾਈਜ਼ ਹੋਏ ਨੇ। ਠੀਕ ਹੈ, ਤਾਂ ਮਤਲਬ ਮੈਜੋਰਿਟੀ ਪਾਰਟ ਆਫ ਦੀ ਫੰਡ ਇਜ਼ ਨੋਟ ਗੈਟਿੰਗ ਯੂਟੀਲਾਈਜ਼ਡ, ਅਸੀਂ ਫੋਰੈਸਟੇਸ਼ਨ ਕਰ ਹੀ ਨਹੀਂ ਪਾ ਰਹੇ, ਅਸੀਂ ਫਾਸਟ ਸਪੀਡ ਤੇ ਦਰਖਤ ਜਿਹੜੇ ਹੈ ਜਗ੍ਹਾ ਜਗ੍ਹਾ ਤੇ ਕੱਟ ਰਹੇ ਹਾਂ ਇੰਡੀਆ ਦੇ ਡਿਫਰੈਂਟ ਏਰੀਆਸ 'ਚ ਤੁਸੀਂ ਕਹਿ ਲਓ। ਠੀਕ ਹੈ, ਫੋਰ ਵੇਰੀਅਸ ਰੀਜ਼ਨਸ, ਜਿਵੇਂ ਆ ਲੈਫਟ ਵਿੰਗ ਐਕਸਟ੍ਰੀਮਿਜ਼ਮ ਏਰੀਆ ਹੈ, ਇੱਥੇ ਅਸੀਂ ਮਿਨਰਲਸ ਨੂੰ ਐਕਸਟ੍ਰੈਕਟ ਕਰਨ ਲਈ ਰੈਪਿਡਲੀ ਵੀ ਆਰ ਕਟਿੰਗ ਟ੍ਰੀਜ਼, ਡੀਫੋਰੈਸਟੇਸ਼ਨ ਬਹੁਤ ਹਾਈ ਹੈ ਤਾਂ ਕਿ ਅਸੀਂ ਵੇਰੀਅਸ ਮਿਨਰਲਸ, ਮਿੱਕਾ, ਆਇਰਨ, ਇਹੋ ਜਿਹੇ ਵੇਰੀਅਸ ਮਿਨਰਲਸ ਜਿਹੜੇ ਇੱਥੇ ਬਹੁਤ ਜ਼ਿਆਦਾ ਪਾਏ ਜਾਂਦੇ ਆ ਉਹਨਾਂ ਨੂੰ ਕੱਢ ਸਕੀਏ, ਤਾਂ ਡੀਫੋਰੈਸਟੇਸ਼ਨ ਬਹੁਤ ਜ਼ਿਆਦਾ ਹੈ। ਹੁਣ ਅਸੀਂ ਕੀ ਚਾਹ ਰਹੇ ਹਾਂ ਕਿ ਸਾਡੇ ਬਾਰਡਰ ਏਰੀਆਸ 'ਚ ਵੀ ਅਸੀਂ ਫੋਰੈਸਟ ਲਾਅ ਨਾ ਫੋਲੋ ਕਰੀਏ ਤਾਂ ਕਿ ਅਸੀਂ ਡਿਵੈਲਪਮੈਂਟ ਇਨਸ਼ੋਰ ਕਰ ਪਾਈਏ। ਸੋ ਅਗੇਨ ਡੀਫੋਰੈਸਟੇਸ਼ਨ ਬਹੁਤ ਜ਼ਿਆਦਾ ਹੋਏਗੀ ਜਿਹਦੇ ਕਰਕੇ ਸਾਡਾ ਫੋਰੈਸਟ ਕਵਰ ਘਟੇਗਾ, ਐਂਡ ਫੋਰੈਸਟ ਆਰ ਵੈਰੀ ਵੈਰੀ ਇੰਪੋਰਟੈਂਟ ਫੋਰ ਅਵਰ ਇਕੋਲੋਜੀ, ਫੋਰ ਮੇਨਟੇਨਿੰਗ ਵਾਟਰ ਸਾਈਕਲ, ਫੋਰ ਮੇਨਟੇਨਿੰਗ ਨਿਊਟ੍ਰੀਐਂਟ ਸਾਈਕਲ, ਫੋਰ ਮੈਨੇਜਿੰਗ ਪ੍ਰੈਸੀਪਿਟੇਸ਼ਨ ਔਰ ਰੇਨਫਾਲ। ਫੋਰੈਸਟ ਦੇ ਇੰਨੇ ਸਾਰੇ ਫਾਇਦੇ ਹੈ ਨਾ, ਤੁਸੀਂ ਪੜ੍ਹੋਗੇ ਅਕੋਰਡਿੰਗ ਟੂ ਇੱਕ ਸਟੱਡੀ ਜਿਹੜੀ ਕਿ 1970s 'ਚ ਇੱਕ ਪ੍ਰੋਫੈਸਰ ਨੇ ਸਟੱਡੀ ਕੀਤੀ ਸੀ, ਹੀ ਸ਼ੋਡ ਕਿ ਟ੍ਰੀਜ਼ ਦਾ ਲੱਖਾਂ ਕਰੋੜਾਂ ਵਿੱਚ ਬੈਨੀਫਿਟ ਇੱਕ ਟ੍ਰੀ ਆਪਾਂ ਨੂੰ ਦਿੰਦਾ ਹੈ।
राइट इन वेरियस फॉर्म्स. अपन फूड प्रोवाइड करता है, फॉडर प्रोवाइड करता है, टूरिज्म प्रोवाइड करता है, फिशरी नू सस्टेन करता है, न्यूट्रिएंट साइकिल, कार्बन साइकिल, वाटर साइकिल, सब नू सस्टेन करता है एक ट्री. एते 2000 तो ज्यादा बर्ड्स दी या डिफरेंट बायोडाइवर्सिटी सस्टेन हुंदी है. ता अगर अपना फॉरेस्ट कवर इस तरीके नाल घट हुंदा रहा, ये सारे बेनिफिट्स वी विल बी लूजिंग. राइट इसे लिए काफी कंसर्न है, फॉरेस्ट एक्ट की अमेंडमेंट नाल जताया जा रहा है. इसे लिए दिस टॉपिक इज इंपॉर्टेंट फॉर अस ऑल्सो. सो मेक द नोट्स फ्रॉम दीज, इट विल हेल्प यू इन राइटिंग आंसर्स. राइट दैट इज ऑल फॉर टूडेज डिस्कशन. अगर तुम कोई भी डाउट क्वेरी है, जस्ट मैसेज अस ऑन दिस नंबर एंड विल गेट इन टच विद यू. थैंक यू सो मच फॉर ज्वाइनिंग.